हेलो एवरीवन, तुहाडे सारयां दा स्वागत है जी तुहाडे अपने यूट्यूब चैनल इट्स जीके गुरजी ते। दोस्तों, अज दी वीडियो च आपां कंप्यूटर दे मोस्ट इंपोर्टेंट एमसीक्यू दी क्विज करन जा रहे हां। हां जी, ए एमसीक्यू पंजाब वार्ड अटेंडेंट दी तैयारी करे विद्यार्थियों लई बहुत ज़्यादा हैल्पफुल साबित होणगे। हां जी, अज दी क्विज विच तुसीं जिन्ना भी स्कोर करदे हो वो अपनी ईमानदारी नाल कमेंट बॉक्स च जरूर दसना जी। नाले अज दी वीडियो दी पीडीएफ तुसीं साडे टेलीग्राम चैनल तों डाउनलोड कर सकते हो, उसका लिंक तुहानू डिस्क्रिप्शन बॉक्स से मिल जाएगा। हाँ जी, वीडियो तुहानू जेकर चंगी लगे तो वीडियो नू लाइक करना है, ज़्यादा तो ज़्यादा शेयर करना है जी। हाँ जी, क्विज़ नू स्टार्ट करन तो पहला जेड़े भी साथी लाइव होए ने उन्हां सारे अगे मेरी एक छोटी जी रिक्वेस्ट हैगी है कि प्लीज़ एक बारी इस वीडियो नू अपने वट्सएप ग्रुपां विच शेयर जरूर कर दो, तां जो तुहाडे फ्रेंड भी ने वो भी इस क्विज़ नू जॉइन कर सकन। हाँ जी, प्लीज़ अपनी ईमानदारी नाल जल्दी जल्दी एक बारी वीडियो नू शेयर जरूर कर दो वट्सएप ग्रुपां विच। हरेक क्वेश्चन दे लई तुहानू घट्टो घट्ट 5 सैकेंड का समा मिलेगा जी, उस तो बाद उसका आंसर है जिहड़ा मैं तुहानू दसांगा। हाँ जी, स्टार्ट करते हैं। फर्स्ट क्वेश्चन दिता होया है, बिट किस दा छोटा रूप है। हाँ जी, इस क्वेश्चन नू सोल्व करन लई तुहाडे कोल 5 सैकेंड का समा हैगा जी। हाँ जी, जेकर तुसी इस क्वेश्चन का ऑप्शन नंबर सी चुनते हो बाइनरी अंक तो तुहाडा आंसर है जिहड़ा बिल्कुल करैक्ट हो जाएगा। हाँ जी, बिट किस दा छोटा रूप हैगा है तो वह एक बाइनरी अंक का छोटा रूप हैगा है। चलते हैं जी नैक्सट क्वेश्चन वल। अपना नैक्सट क्वेश्चन दिता होया है, एक बाइट विच किन्ने विकल्प होंदे हन। हाँ जी, वेरी वेरी इंपोर्टेंट क्वेश्चन हैगा है, 4 ऑप्शन दिते हुए ने। हाँ जी, जेकर तुसी इस क्वेश्चन का ऑप्शन नंबर सी चुनते हो 8 तो तुहाडा आंसर है जिहड़ा बिल्कुल करैक्ट हो जाएगा। हाँ जी, एक वाइट विच किन्ने विकल्प होंदे ने, तां 8 विकल्प होंदे ने। चलते हैं जी नैक्सट क्वेश्चन वल। कंप्यूटर मैमरी की सब तो छोटी इकाई नू की कहिंदे हन। 4 ऑप्शन दिते हुए ने, फर्स्ट हैगा बिट, सैकेंड ऑप्शन हैगा बाइट, थर्ड ऑप्शन हैगा जी मेगाबाइट, तो फोर्थ हैगा ए सारे। हाँ जी, इस क्वेश्चन नू सोल्व करन लई तुहाडे कोल 5 सैकेंड का समा हैगा। हाँ जी, जेकर तुसी इस क्वेश्चन का ऑप्शन नंबर फर्स्ट चुने है बिट तो तुहाडा आंसर है जिहड़ा बिल्कुल करैक्ट हो जाएगा। हाँ जी, कंप्यूटर मैमरी की सब तो छोटी इकाई किस नू कहिंदे ने, बिट नू कहा जांदा है। नैक्सट क्वेश्चन वल चलते हैं। किलोबाइट विच किन्ने बाइट होंदे ने, 4 ऑप्शन दिते हुए ने, तुहाडे कोल 5 सैकेंड का समा हैगा इस क्वेश्चन नू सोल्व करन दे लई। हाँ जी, जेकर तुसी इस क्वेश्चन का ऑप्शन नंबर बी चुनते हो 1024 तो तुहाडा आंसर है जिहड़ा बिल्कुल करैक्ट हो जाएगा। हाँ जी, 1 किलोबाइट विच किन्ने बाइट होंदे ने, तो 1024 बाइट होंगे ने। हाँ जी फ्रेंड, जेकर तुहानू वीडियो चंगी लग रही है तो वीडियो नू लाइक जरूर कर दिया जी, तो ज़्यादा तो ज़्यादा अपने दोस्तों के नाल वीडियो नू शेयर करिया जी। चलते हैं नैक्सट क्वेश्चन वल। हाँ जी, अपना नैक्सट क्वेश्चन दिता होया है, बाइनरी नंबर सिस्टम विच किन्ने अंक होंगे। हाँ जी, इस क्वेश्चन नू सोल्व करन लई तुहाडे कोल 5 सैकेंड का समा हैगा जी। जेकर तुसी इस क्वेश्चन का ऑप्शन नंबर सी चुनते हो 2 तो तुहाडा आंसर है जिहड़ा बिल्कुल करैक्ट हो जाएगा। हाँ जी, बाइनरी नंबर सिस्टम विच किन्ने अंक होंदे ने, 2। चलते हैं नैक्सट क्वेश्चन वल। नैक्सट क्वेश्चन वेरी इंपोर्टेंट हैगा जी, लॉजिक गेट की है। 4 ऑप्शन दिते हुए ने। हाँ जी, जिन्हां विद्यार्थियों ने इस क्वेश्चन का ऑप्शन नंबर सी चुनिया है सर्किट की एक किस्म तो तुहाडा आंसर है जिहड़ा करैक्ट हो जाएगा। हाँ जी, लॉजिक गेट की हैगा सर्किट की एक किस्म हैगी है। चलते हैं नैक्सट क्वेश्चन वल। कंप्यूटर विच जानकारी किस रूप विच स्टोर की जाती है। 4 ऑप्शन दिते हुए ने, फर्स्ट हैगा जी डिजिटल डेटा, सैकेंड ऑप्शन हैगा एनालॉग डेटा, थर्ड ऑप्शन हैगा
ਮੋਡਮ ਡਾਟਾ ਅਤੇ ਫੋਰਥ ਹੈਗਾ ਜੀ ਵਟਸਐਪ ਡਾਟਾ। ਹਾਂਜੀ ਜੇਕਰ ਤੁਸੀਂ ਇਸ ਕੁਐਸਚਨ ਦਾ ਆਪਸ਼ਨ ਨੰਬਰ ਫਸਟ ਚੁਣਦੇ ਹੋ ਡਿਜੀਟਲ ਡੇਟਾ ਤਾਂ ਤੁਹਾਡਾ ਆਂਸਰ ਹੈ ਜਿਹੜਾ ਕਰੈਕਟ ਹੋ ਜਾਵੇਗਾ। ਹਾਂਜੀ ਕੰਪਿਊਟਰ ਵਿੱਚ ਜਾਣਕਾਰੀ ਕਿਸ ਰੂਪ ਵਿੱਚ ਸਟੋਰ ਕੀਤੀ ਜਾਂਦੀ ਹੈ ਤਾਂ ਉਹ ਡਿਜੀਟਲ ਡਾਟਾ ਵਿੱਚ ਸਟੋਰ ਕੀਤੀ ਜਾਂਦੀ ਹੈ। ਚਲਦੇ ਹਾਂ ਜੀ ਨੈਕਸਟ ਕੁਐਸਚਨ ਵੱਲ। ਨੈਕਸਟ ਕੁਐਸਚਨ ਹੈਗਾ ਜੀ ਅਕਸਰ ਕੰਪਿਊਟਰ ਦੀ ਇੱਕ ਫਾਈਲ ਨੂੰ ਕੀ ਕਿਹਾ ਜਾਂਦਾ ਹੈ। ਚਾਰ ਆਪਸ਼ਨ ਦਿੱਤੇ ਹੋਏ ਨੇ। ਫਸਟ ਹੈਗਾ ਸਹਾਇਕ, ਸੈਕਿੰਡ ਆਪਸ਼ਨ ਹੈਗਾ ਜੀ ਉਪਕਰਨ, ਥਰਡ ਆਪਸ਼ਨ ਹੈਗਾ ਦਸਤਾਵੇਜ਼ ਅਤੇ ਫੋਰਥ ਹੈਗਾ ਕਲਮ। ਹਾਂਜੀ ਤੁਹਾਡੇ ਕੋਲ 5 ਸੈਕਿੰਡ ਦਾ ਸਮਾਂ ਹੈਗਾ ਇਸ ਕੁਐਸਚਨ ਨੂੰ ਸੋਲਵ ਕਰਨ ਦੇ ਲਈ। ਹਾਂਜੀ ਜਿਨ੍ਹਾਂ ਵਿਦਿਆਰਥੀਆਂ ਨੇ ਇਸ ਕੁਐਸਚਨ ਦਾ ਆਪਸ਼ਨ ਨੰਬਰ ਸੀ ਚੁਣਿਆ ਦਸਤਾਵੇਜ਼ ਯਾਨੀ ਕਿ ਡਾਕੂਮੈਂਟ ਤਾਂ ਤੁਹਾਡਾ ਆਂਸਰ ਹੈ ਜਿਹੜਾ ਬਿਲਕੁਲ ਕਰੈਕਟ ਹੋ ਜਾਵੇਗਾ। ਹਾਂਜੀ ਕੰਪਿਊਟਰ ਦੀ ਇੱਕ ਫਾਈਲ ਨੂੰ ਅਕਸਰ ਕੀ ਕਿਹਾ ਜਾਂਦਾ ਹੈ, ਦਸਤਾਵੇਜ਼ ਕਿਹਾ ਜਾਂਦਾ ਹੈ। ਚਲਦੇ ਹਾਂ ਨੈਕਸਟ ਕੁਐਸਚਨ ਵੱਲ। ਹਾਂਜੀ ਨੈਕਸਟ ਕੁਐਸਚਨ ਵੀ ਇੰਪੋਰਟੈਂਟ ਹੈਗਾ, ਕੰਪਿਊਟਰ ਦੇ ਭੌਤਿਕ ਬਣਤਰ ਨੂੰ ਕੀ ਕਿਹਾ ਜਾਂਦਾ ਹੈ। ਤੁਹਾਡੇ ਕੋਲ 5 ਸੈਕਿੰਡ ਦਾ ਸਮਾਂ ਹੈਗਾ ਜੀ। ਹਾਂਜੀ ਜਿਨ੍ਹਾਂ ਵਿਦਿਆਰਥੀਆਂ ਨੇ ਇਸ ਕੁਐਸਚਨ ਦਾ ਆਪਸ਼ਨ ਨੰਬਰ ਬੀ ਚੁਣਿਆ ਹਾਰਡਵੇਅਰ ਤਾਂ ਤੁਹਾਡਾ ਆਂਸਰ ਹੈ ਜਿਹੜਾ ਕਰੈਕਟ ਹੋ ਜਾਵੇਗਾ। ਕੰਪਿਊਟਰ ਦੇ ਭੌਤਿਕ ਬਣਤਰ ਨੂੰ ਕੀ ਕਿਹਾ ਜਾਂਦਾ ਜੀ, ਹਾਰਡਵੇਅਰ। ਨੈਕਸਟ ਕੁਐਸਚਨ ਵੱਲ ਚੱਲਦੇ ਹਾਂ। ਨੈਕਸਟ ਕੁਐਸਚਨ ਦਿੱਤਾ ਹੋਇਆ ਡੋਸ ਦਾ ਪੂਰਾ ਨਾਂ ਕੀ ਹੈ। ਚਾਰ ਆਪਸ਼ਨ ਦਿੱਤੇ ਹੋਏ ਨੇ। ਫਸਟ ਹੈਗਾ ਜੀ ਡਿਸਕ ਓਪਰੇਟਿੰਗ ਸਿਸਟਮ, ਸੈਕਿੰਡ ਆਪਸ਼ਨ ਹੈਗਾ ਜੀ ਡਿਸਕ ਆਫ ਸਿਸਟਮ, ਥਰਡ ਆਪਸ਼ਨ ਹੈਗਾ ਡਿਵਾਈਸ ਓਪਰੇਟਿੰਗ ਸਿਸਟਮ ਅਤੇ ਫੋਰਥ ਹੈਗਾ ਡੋਰ ਓਪਰੇਟਿੰਗ ਸਿਸਟਮ। ਹਾਂਜੀ ਤੁਹਾਡੇ ਕੋਲ 5 ਸੈਕਿੰਡ ਦਾ ਸਮਾਂ ਹੈਗਾ ਇਸ ਕੁਐਸਚਨ ਨੂੰ ਸੋਲਵ ਕਰਨ ਦੇ ਲਈ। ਹਾਂਜੀ ਜਿਨ੍ਹਾਂ ਸਾਥੀਆਂ ਨੇ ਇਸ ਕੁਐਸਚਨ ਦਾ ਆਪਸ਼ਨ ਨੰਬਰ ਫਸਟ ਚੁਣਿਆ ਹੈ ਡਿਸਕ ਓਪਰੇਟਿੰਗ ਸਿਸਟਮ ਤਾਂ ਤੁਹਾਡਾ ਆਂਸਰ ਹੈ ਜਿਹੜਾ ਬਿਲਕੁਲ ਕਰੈਕਟ ਹੋ ਜਾਵੇਗਾ। ਹਾਂਜੀ ਡੋਸ ਦਾ ਪੂਰਾ ਨਾਂ ਕੀ ਹੈਗਾ, ਡਿਸਕ ਓਪਰੇਟਿੰਗ ਸਿਸਟਮ। ਨੈਕਸਟ ਕੁਐਸਚਨ ਵੱਲ ਚੱਲਦੇ ਹਾਂ। ਕੰਪਿਊਟਰ ਵਿੱਚ ਕੰਮ ਕਰਨ ਲਈ ਕਿਹੜਾ ਸੋਫਟਵੇਅਰ ਵਰਤਿਆ ਜਾਂਦਾ ਹੈ। ਫਿਰ ਤੋਂ ਰਿਪੀਟ ਕਰ ਦਿੰਦੇ ਹਾਂ ਜੀ, ਕੰਪਿਊਟਰ ਵਿੱਚ ਕੰਮ ਕਰਨ ਲਈ ਕਿਹੜਾ ਸੋਫਟਵੇਅਰ ਵਰਤਿਆ ਜਾਂਦਾ ਹੈ। ਚਾਰ ਆਪਸ਼ਨ ਨੇ ਅਤੇ ਤੁਹਾਡੇ ਕੋਲ 5 ਸੈਕਿੰਡ ਦਾ ਸਮਾਂ ਹੈਗਾ ਕੁਐਸਚਨ ਨੂੰ ਸੋਲਵ ਕਰਨ ਦੇ ਲਈ। ਜੇਕਰ ਤੁਸੀਂ ਇਸ ਕੁਐਸਚਨ ਦਾ ਆਪਸ਼ਨ ਨੰਬਰ ਏ ਚੁਣਦੇ ਹੋ ਤਾਂ ਤੁਹਾਡਾ ਆਂਸਰ ਹੈ ਜਿਹੜਾ ਕਰੈਕਟ ਹੋ ਜਾਵੇਗਾ, ਐਪਲੀਕੇਸ਼ਨ। ਕੰਪਿਊਟਰ ਵਿੱਚ ਕੰਮ ਕਰਨ ਲਈ ਕਿਹੜਾ ਸੋਫਟਵੇਅਰ ਵਰਤਿਆ ਜਾਂਦਾ ਜੀ, ਐਪਲੀਕੇਸ਼ਨ ਵਰਤਿਆ ਜਾਂਦਾ। ਨੈਕਸਟ ਕੁਐਸਚਨ ਵੱਲ ਚੱਲਦੇ ਹਾਂ। ਹਾਂਜੀ ਆਪਣਾ ਨੈਕਸਟ ਕੁਐਸਚਨ ਵੀ ਇੰਪੋਰਟੈਂਟ ਹੈਗਾ, ਕਿਹੜਾ ਸੋਫਟਵੇਅਰ ਕੰਪਿਊਟਰ ਦੇ ਹਾਰਡਵੇਅਰ ਨੂੰ ਨਿਯੰਤਰਿਤ ਕਰਦਾ ਹੈ। ਚਾਰ ਆਪਸ਼ਨ ਦਿੱਤੇ ਹੋਏ ਨੇ। ਫਸਟ ਹੈਗਾ ਸਿਸਟਮ, ਸੈਕਿੰਡ ਆਪਸ਼ਨ ਹੈਗਾ ਐਪਲੀਕੇਸ਼ਨ, ਥਰਡ ਆਪਸ਼ਨ ਹੈਗਾ ਪ੍ਰੋਗਰਾਮ ਅਤੇ ਫੋਰਥ ਹੈਗਾ ਜੀ ਮੈਂਬਰੀ। ਤੁਹਾਡੇ ਕੋਲ 5 ਸੈਕਿੰਡ ਦਾ ਸਮਾਂ ਹੈਗਾ ਇਸ ਕੁਐਸਚਨ ਨੂੰ ਸੋਲਵ ਕਰਨ ਦੇ ਲਈ। ਹਾਂਜੀ ਜੇਕਰ ਤੁਸੀਂ ਇਸ ਕੁਐਸਚਨ ਦਾ ਆਪਸ਼ਨ ਨੰਬਰ ਫਸਟ ਚੁਣਦੇ ਹੋ ਸਿਸਟਮ ਸੋਫਟਵੇਅਰ ਤਾਂ ਤੁਹਾਡਾ ਆਂਸਰ ਹੈ ਜਿਹੜਾ ਕਰੈਕਟ ਹੋ ਜਾਵੇਗਾ। ਹਾਂਜੀ ਕਿਹੜਾ ਸੋਫਟਵੇਅਰ ਕੰਪਿਊਟਰ ਦੇ ਹਾਰਡਵੇਅਰ ਨੂੰ ਨਿਯੰਤਰਿਤ ਕਰਦਾ ਹੈ ਤਾਂ ਉਹ ਕਰਦਾ ਜੀ ਸਿਸਟਮ ਸੋਫਟਵੇਅਰ। ਨੈਕਸਟ ਕੁਐਸਚਨ ਵੱਲ ਚੱਲਦੇ ਹਾਂ। ਵਿੰਡੋਜ਼ 10 ਕਿਸ ਸਾਲ ਵਿੱਚ ਲਾਂਚ ਕੀਤਾ ਗਿਆ ਸੀ। ਚਾਰ ਆਪਸ਼ਨ ਨੇ ਅਤੇ ਤੁਹਾਡੇ ਕੋਲ 5 ਸੈਕਿੰਡ ਦਾ ਸਮਾਂ ਹੈਗਾ ਕੁਐਸਚਨ ਨੂੰ ਸੋਲਵ ਕਰਨ ਦੇ ਲਈ। ਹਾਂਜੀ ਜਿਨ੍ਹਾਂ ਸਾਥੀਆਂ ਨੇ ਇਸ ਕੁਐਸਚਨ ਦਾ ਆਪਸ਼ਨ ਨੰਬਰ ਸੀ ਚੁਣਿਆ 2015 ਉਹਨਾਂ ਦਾ ਇਹ ਕੁਐਸਚਨ ਹੈ ਜਿਹੜਾ ਕਰੈਕਟ ਹੋ ਜਾਵੇਗਾ। ਹਾਂਜੀ ਵਿੰਡੋਜ਼ 10 ਕਿਸ ਸਾਲ ਵਿੱਚ ਲਾਂਚ ਕੀਤਾ ਗਿਆ ਸੀ ਤਾਂ ਉਹ 2015 ਵਿੱਚ ਲਾਂਚ ਕੀਤਾ ਗਿਆ ਸੀ। ਆਪਣਾ ਨੈਕਸਟ ਕੁਐਸਚਨ ਵੀ ਇੰਪੋਰਟੈਂਟ ਹੈਗਾ ਜੀ। ਪੋਪਅਪ ਵਿੰਡੋਜ਼ ਸ਼ਟਡਾਊਨ ਵਿਕਲਪ ਲਈ ਸ਼ੋਰਟਕੱਟ ਕੁੰਜੀ ਕਿਹੜੀ ਹੈਗੀ ਹੈ। ਹਾਂਜੀ ਆਪਾਂ ਦੱਸਣਾ ਹੈ ਕਿ ਵਿੰਡੋ ਨੂੰ ਸ਼ਟਡਾਊਨ ਕਰਨ ਲਈ
ਕਿਹੜੀ ਸ਼ਾਰਟਕਟ ਕੁੰਜੀ ਵਰਤੀ ਜਾਂਦੀ ਹੈ। ਚਾਰ ਆਪਸ਼ਨ ਦਿੱਤੇ ਹੋਏ ਨੇ ਅਤੇ ਤੁਹਾਡੇ ਕੋਲ 5 ਸੈਕਿੰਡ ਦਾ ਸਮਾਂ ਹੈਗਾ ਜੀ। ਹਾਂਜੀ, ਜਿਨ੍ਹਾਂ ਸਾਥੀਆਂ ਨੇ ਇਸ ਕੁਐਸਚਨ ਦਾ ਆਪਸ਼ਨ ਨੰਬਰ ਸੀ ਚੁਣਿਆ ਆਲਟ ਪਲੱਸ F4 ਉਹਨਾਂ ਦਾ ਇਹ ਕੁਐਸਚਨ ਹੈ ਜਿਹੜਾ ਕਰੈਕਟ ਹੋ ਜਾਵੇਗਾ। ਹਾਂਜੀ, ਵਿੰਡੋ ਨੂੰ ਸ਼ੱਟ ਡਾਊਨ ਕਰਨ ਲਈ ਕਿਹੜਾ ਆਪਾਂ ਸ਼ਾਰਟਕਟ ਵਰਤਦੇ ਹਾਂ? ਆਲਟ ਪਲੱਸ F4। ਹਾਂਜੀ, ਅੱਜ ਦੀ ਵੀਡੀਓ ਦਾ ਲਾਸਟ ਕੁਐਸਚਨ ਕਰਨ ਜਾ ਰਹੇ ਹਾਂ। ਹੇਠ ਲਿਖਿਆਂ ਵਿੱਚੋਂ ਕਿਹੜਾ ਡਾਟਾਬੇਸ ਨਾਲ ਸੰਬੰਧਿਤ ਹੈ? ਚਾਰ ਆਪਸ਼ਨ ਦਿੱਤੇ ਹੋਏ ਨੇ। ਹਾਂਜੀ, ਇਸ ਕੁਐਸਚਨ ਦਾ ਆਨਸਰ ਹੈ ਜਿਹੜਾ ਤੁਸੀਂ ਕਮੈਂਟ ਬੁੱਕ 'ਚ ਕਰਨਾ ਹੈ ਅਤੇ ਨਾਲ ਹੀ ਅੱਜ ਦੀ ਕੁਇਜ਼ ਵਿੱਚ ਜਿੰਨਾ ਵੀ ਤੁਸੀਂ ਸਕੋਰ ਕੀਤਾ ਉਹ ਵੀ ਸਾਨੂੰ ਕਮੈਂਟ ਬੁੱਕ 'ਚ ਜ਼ਰੂਰ ਦੱਸਣਾ ਜੀ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ, ਹੈਲਪਫੁੱਲ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਿਓ ਅਤੇ ਜ਼ਿਆਦਾ ਤੋਂ ਜ਼ਿਆਦਾ ਆਪਣੇ ਦੋਸਤਾਂ ਦੇ ਨਾਲ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਜੀ। ਹਾਂਜੀ, ਮਿਲਦੇ ਹਾਂ ਨੈਕਸਟ ਵੀਡੀਓ 'ਚ। ਉਦੋਂ ਤੱਕ ਦੇ ਲਈ ਟੇਕ ਕੇਅਰ।